ਆ ਬੜੀ ਦੁਖਦਾਈ ਘਟਨਾ ਜੀ ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਹਾਲਾਤ ਆ ਸਾਡੇ ਪਿੰਡ ਦਾ ਸਾਡਾ ਬੱਚਾ ਸੀਗਾ ਭਰਾ ਛੋਟਾ ਸਾਡਾ ਅਤੇ ਉਮਰ ਵੀ ਕੁਛ ਨਹੀਂ ਕਿ 25 ਸਾਲ ਉਮਰ ਸੀਗੀ ਮਨਜੀਤ ਦੀ ਅਸੀਂ ਤਾਂ ਪਿਆਰ ਨਾਲ ਸਾਰੇ ਸਭ ਹੀ ਕਹਿੰਦੇ ਸੀਗੇ ਅਤੇ ਬੜੀ ਦੁਖਦਾਈ ਘਟਨਾ ਜਿਹੜੀ ਹੋਈ ਆ ਜੀ ਫੈਮਿਲੀ 'ਚ ਕੌਣ ਕੌਣ ਪਿੱਛੇ ਰਹਿ ਗਏ ਇਹ ਚਾਰ ਭੈਣਾਂ ਸੀਗੀਆਂ ਜੀ ਜਿਹੜੀਆਂ ਵਿਆਹੀਆਂ ਨੇ ਵੱਡਾ ਬ੍ਰਦਰ ਆ ਮਿੰਟੂ ਅਵਤਾਰ ਉਹ ਵੀ ਵਿਆਹ ਹੋਇਆ ਜੀ ਇਹਦਾ ਵੀ ਰਿਸ਼ਤਾ ਹੋਇਆ ਸੀਗਾ 2 ਮਹੀਨੇ ਪਹਿਲਾਂ ਹੀ ਅਤੇ ਹੁਣ ਇਹਦਾ ਆਪਾਂ ਵਿਆਹ ਪਿੰਡ ਕਰਨਾ ਸੀਗਾ ਸਾਰਿਆਂ ਨੇ ਉਹਦੀ ਤਰੀਕ ਛੁੱਟੀ ਆਉਣ 'ਤੇ ਵਿਆਹ ਹੋਣਾ ਸੀਗਾ ਇਹਦਾ ਜੀ ਆਏ ਦਿਨ ਬੋਰਡਰਾਂ 'ਤੇ ਇਹੋ ਜਿਹੇ ਹਾਲਾਤ ਬਣਦੇ ਆ ਕੀ ਕਹਿਣਾ ਚਾਹੁੰਦੇ ਬਹੁਤ ਮਾੜੀ ਗੱਲ ਆ ਜੀ ਲੋਕਾਂ ਦੇ ਬੱਚੇ ਸ਼ਹੀਦ ਹੋ ਰਹੇ ਆ ਦੇਖੋ ਕਿੱਡੇ ਨਿੱਕੇ ਨਿੱਕੇ ਬੱਚੇ ਸਾਡੇ ਭਰਾ ਸਾਰੇ ਸ਼ਹੀਦ ਹੋ ਗਏ ਆ ਪਰ ਸਰਕਾਰਾਂ ਨੇ ਇਹਨਾਂ ਵੱਲ ਧਿਆਨ ਨਹੀਂ ਗਿਆ ਜਾਂ ਤਾਂ ਸ਼ਹੀਦੀਆਂ ਸਾਡੀਆਂ ਵਿਅਰਥ ਨਾ ਜਾਣ ਅਤੇ ਬੱਚੇ ਸਾਡੇ ਸ਼ਹੀਦ ਹੋ ਰਹੇ ਆ ਘੱਟੋ ਘੱਟ ਸਰਕਾਰਾਂ ਨੂੰ ਇਹਦਾ ਅਹਿਸਾਸ ਤਾਂ ਹੋਣਾ ਚਾਹੀਦਾ ਅੱਜ ਠੀਕ ਹੈ ਸਾਰਾ ਪ੍ਰਸ਼ਾਸਨ ਇੱਥੇ ਆਇਆ ਮੁੜ ਕੇ ਕਿਸੇ ਨੇ ਪਰਿਵਾਰ ਦੀ ਸਾਰ ਨਹੀਂ ਲੈਣੀ ਇਹ ਸਿਰਫ ਸ਼ਹੀਦ ਪਰਿਵਾਰ ਗਿਣਿਆ ਜਾਣਾ ਸਾਰੀ ਜ਼ਿੰਦਗੀ ਅਤੇ ਬੜੀ ਮਾੜੀ ਗੱਲ ਆ ਜੇ ਸਾਡੇ ਬੱਚੇ ਸ਼ਹੀਦ ਹੋ ਰਹੇ ਆ ਤਾਂ ਘੱਟੋ ਘੱਟ ਦੇਸ਼ ਨੂੰ ਤਾਂ ਉਹਦਾ ਕੋਈ ਫਾਇਦਾ ਹੋਵੇ ਰੋਜ਼ ਕੋਈ ਨਾ ਕੋਈ ਸਾਡਾ ਬੱਚਾ ਸ਼ਹੀਦ ਹੋ ਰਿਹਾ ਅਤੇ ਇਹਦਾ ਕੋਈ ਨਾ ਕਿ ਸਰਕਾਰ ਨੂੰ ਨਾ ਕਿ ਦੇਸ਼ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਸ਼ਹੀਦ ਸਿਪਾਹੀ ਮਨਜੀਤ ਸਿੰਘ ਪਿੰਡ ਖੇੜਾ ਕੋਟਲੀ ਜੋ ਕਿ 17 ਸਿਖਲਾਈ ਯੂਨਿਟ ਦੇ ਵਿੱਚ ਤਾਇਨਾਤ ਸੀ ਜੰਮੂ ਕਸ਼ਮੀਰ ਦਾ ਏਰੀਆ ਰਜੌਰੀ ਵਾਲਾ ਜੋ ਏਰੀਆ ਹੈ ਉਸ ਵਿੱਚ ਨੌਕਰੀ ਕਰ ਰਿਹਾ ਸੀ 30 ਤਰੀਕ ਨੂੰ ਉਹਨਾਂ ਦੀ ਅਤੇ ਇੱਕ ਅਫਸਰ ਦੀ ਸ਼ਹਾਦਤ ਹੋ ਗਈ ਇੱਕ ਬਲਾਸਟ ਦੇ ਵਿੱਚ ਅੱਜ ਅਸੀਂ ਉਹਨਾਂ ਦੇ ਪਿੰਡ ਸਿਵਲ ਐਡਮਿਨਿਸਟ੍ਰੇਸ਼ਨ ਜਿਸ ਦੇ ਵਿੱਚ MLA ਸਾਹਿਬ DC ਮੈਡਮ SSP ਸਾਹਿਬ ਅਤੇ ਹੋਰ ਬਹੁਤ ਸਾਰੇ ਲੀਡਰ ਆਏ ਹੋਏ ਹਨ ਉਹਨਾਂ ਦਾ ਜੋ ਸੰਸਕਾਰ ਹੈ ਉਹ ਪੂਰਾ ਮਿਲਟਰੀ ਆਨਰ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੂਰੇ ਆਨਰ ਨਾਲ ਕੀਤਾ ਜਾ ਰਿਹਾ ਹੈ CM ਸਾਹਿਬ ਨੇ ਆਲਰੇਡੀ ਜੋ ਵੀ ਫਾਈਨੈਂਸ਼ੀਅਲ ਅਸਿਸਟੈਂਸ ਮਿਲਣੀ ਹੈ ਉਹ 50 ਲੱਖ ਦੀ ਅਨਾਊਂਸ ਕਰ ਚੁੱਕੇ ਹਨ ਆਰਮੀ ਵੱਲੋਂ ਸੈਂਟਰਲ ਗੌਰਮੈਂਟ ਵੱਲੋਂ ਉਹਨਾਂ ਨੂੰ 40 ਲੱਖ ਰੁਪਏ ਦਾ ਜੋ ਇੰਸ਼ੋਰੈਂਸ ਹੈ ਉਹ ਪੈਸਾ ਆਉਣਾ ਹੈ ਉਸ ਤੋਂ ਇਲਾਵਾ 40 ਲੱਖ ਰੁਪਈਆ ਜੋ ਐਕਸ ਗ੍ਰੇਸ਼ੀਆ ਉਹ ਆਉਣਾ ਹੈ 5 ਲੱਖ ਰੁਪਈਆ JK ਗੌਰਮੈਂਟ ਵੱਲੋਂ ਅਤੇ ਹੋਰ ਬਾਕੀ ਬਣਦੀਆਂ ਸਹੂਲਤਾਂ ਜੋ ਹੈ ਉਹਨਾਂ ਨੂੰ ਮੁਹੱਈਆ ਉਹਨਾਂ ਦੇ ਪਰਿਵਾਰ ਨੂੰ ਕਰਵਾਈਆਂ ਜਾਣਗੀਆਂ ਪਰਿਵਾਰ ਨੂੰ ਕੋਈ ਸਰਕਾਰੀ ਨੌਕਰੀ ਵਾਲਾ ਇਸ ਦੇ ਬਾਰੇ ਜੋ ਰੂਲਿੰਗ ਹੈ ਕਾਨੂੰਨ ਹੈ ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਜਿਹੜਾ ਸਾਡੇ ਭਾਰਤੀ ਸੈਨਾ ਦਾ ਜਵਾਨ ਮਨਜੀਤ ਸਿੰਘ ਸ਼ਹੀਦ ਹੋਇਆ ਉਹਦੀ ਸ਼ਹਾਦਤ 'ਤੇ ਕੁਛ ਵੀ ਅਸੀਂ ਦੇ ਲਈਏ ਕਰ ਲਈਏ ਲੇਕਿਨ ਜਿਹੜਾ ਹੈ ਉਹਦਾ ਪਰਿਵਾਰ ਦਾ ਦੇਣ ਅਸੀਂ ਨਹੀਂ ਦੇ ਸਕਦੇ ਲੇਕਿਨ ਫਿਰ ਵੀ ਪੰਜਾਬ ਗਵਰਨਮੈਂਟ ਨੇ ਜਿਹੜਾ ਹੈ CM ਸਾਹਿਬ ਨੇ 50 ਲੱਖ ਰੁਪਏ ਉਹਨਾਂ ਨਾਲ ਹੁਣ ਪਰਿਵਾਰ ਲਈ ਅਨਾਊਂਸ ਕੀਤਾ ਔਰ ਇਸ ਤੋਂ ਬਾਅਦ ਹੁਣ CM ਸਾਹਿਬ ਨਾਲ ਗੱਲ ਕਰਕੇ ਜੋ ਵੀ CM ਸਾਹਿਬ ਆਦੇਸ਼ ਦੇਣਗੇ ਉਹ ਜਿਹੜਾ ਹੈ ਮੈਂ ਤੁਹਾਨੂੰ ਦੱਸਾਂਗਾ ਪਰਿਵਾਰ ਵਾਲਿਆਂ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਈ ਸਮਾਰਕ ਹੋਣਾ ਚਾਹੀਦਾ ਸਕੂਲ ਦਾ ਨਾਮ ਲੈ ਕੇ ਤਾਂ ਉਹਦੇ ਬਾਰੇ ਤੁਸੀਂ ਦੇਖੋ ਗੱਲ ਇਹ ਹੈ ਇਹ ਸਾਰੀਆਂ ਗੱਲਾਂ ਅਸੀਂ ਹੋਣਗੀਆਂ ਕਾਂਗਰਸ ਪਾਰਟੀ ਖਾਸ ਕਰਕੇ ਸ਼ਹੀਦਾਂ ਦਾ ਬੜਾ ਸਨਮਾਨ ਕਰਦੀ ਹੈ ਉਹਨਾਂ ਦੇ ਸਨਮਾਨ ਦੇ ਵਿੱਚ ਕੁਛ ਵੀ ਸਾਨੂੰ ਕਰਨਾ ਪਿਆ ਮੈਂ CM ਸਾਹਿਬ ਨਾਲ ਗੱਲ ਕਰਾਂਗਾ ਔਰ ਜ਼ਰੂਰ ਕੁਛ ਨਾ ਕੁਛ ਜਿਹੜਾ ਹੈ ਉਸ ਬੱਚੇ ਦੇ ਉਸ ਜਵਾਨ ਦੀ ਨਾਮ 'ਤੇ ਕੁਛ ਨਾ ਕੁਛ ਜਿਹੜਾ ਹੈ ਕਰਾਂਗੇ